प्यारे दयालु अदामा है अल्लाह तेरा प्यारा महबूब भी अल्लाह का जिन्हें दिया था और अल्लाह ने कयामत तक बाकी रखे जब खलील आदत अल्लाह अकबर हजरत इब्राहिम अलैहिस्सलाम की याद कुर्बानी सुने नबी से ने फरमाया आपने दलाल ने फरमाया सुन्नत अभी कुर्बानी वाली अपनी कुर्बानी मैं मोहम्मद करीम के अब इब्राहिम की सुन्नत है कुर्बानी भी आमना दलाल है क्योंकि हुजूर सल्लल्लाहु अलैहि वसल्लम से को अल्लाह ने हजरत इब्राहिम अलैहिस्सलाम की औलाद में छुपाया है हुजूर सल्लल्लाहु अलैहि वसल्लम से हजरत इब्राहिम अलैहिस्सलाम के दो बेटे हैं भाई हजरत इसहाक या हजरत इस्माइल हजरत इस्माइल अलैहिस्सलाम के बीच अल्लाह रसूल मोहम्मद करीम की को पैदा फरमाया और हजरत इसहाक के बीच अल्लाह ने जनाब बनी इसराइल के तमाम नबी को हजरत इसहाक के औलाद में पैदा फरमाया और सारे नबी हजरत इसहाक के औलाद में जिनको अल्लाह ताला आमना दलाल सुना मोहम्मद करीम सल्लल्लाहु अलैहि वसल्लम अल्लाह ने हजरत इस्माइल अलैहि सलाम के पैदा फरमाया सुभान अल्लाह तो मेरे अजीजों ज्यादा है हजरत इब्राहिम अलैहि सलाम व सलाम को जरा जरा बुत घरों के घर के पैदा थे बुत परस्तों के घर के पैदा थे लेकिन मुवाहिद अल्लाह पर इब्राहिम खलील जी अब मुवाहिद नहीं मिलता ऐसा मुवाहिद लंबी दास्तान है मैं सारी सारी गल गुजारी सारा वाक्य नहीं सुना सकता टाइम नहीं मुख्तसर ने कि बचपना है बचपने के अंदर अपने घर को शुरू की गए अम्मा को आदत अबे को आदत अपनी कौम बिरादरी कुंभे कबीले सारे को आदत निहा एक जिन्हें दूसरा ही पास कर दो ये रब नहीं ये खुदा नहीं हो सकते ये पालक नहीं हो सकते ये मालिक नहीं हो सकते खुदा और जरा सीने मुई दे दे तो मुई दे दे सब कुछ सारी कायनात का पैदा करने वाला है और वो है क्या खुदा है फरमाया हुवल्लजी يصوركم في الأرحام كيف يشاء هو الذي خلق السماوات والأرض في ستة أيام هو الله الذي لا إله إلا هو بیان فرمانا شروع کی تھی مختصرا کئی بار کیا کی رہنے یہ سنا دے اندر آ دے لیے اپنے نال گال بات ہم نال گال بات قوم کی رادری نال گال بات حتیٰ کہ جرانے والا وقت فرعون نمرود ابراہیم علیہ السلام کے دور کا بادشاہ انہیں خود دعویٰ کیتا ہویا انہیں جرانے والا قوم کا سردار بھی سریدہ بادشاہ بھی سریدہ آگے خدائی دعوا بھی کہتا دا میں رب انا ربکم الاعلا میں ا سارے دا بدار وغیرہ بھی ابراہیم علیہ السلام دی گال بات ہوئی ابراہیم علیہ السلام نے کہی وار ہونا تے بت والے دے دروان کہے تے سارے اپنے سورا پوچھ کر کے واپس آ گئے تفصیل دے وچ میں کیوں در جانا مختصر کہ ولے سارے گیلے ہبے ہوتے رہے ایک وقت آیا کہ نمرود بھی جناب والا پریشان ہو گیا قوم کے راجے بھی پریشان ہو گئے نمرود کو نظر لگے کہ میری عمارت میری حکمرانی میری کرسی ہونے لگ کھڑاتی پئی ہے پریشان ہونے کے بعد اگر لگا ابراہیم کو پیغام دے لو اے ابراہیم یاد کری میں ہوں تیرے رب نال تیر تلوار دی جنگ لڑسا ابراہیم علیہ السلام والسلام دے خدا دے نال میں ہن جنگ لڑنی ہے جنگ میں تیر تلوار دی لڑنی ہے انہیں جناب والا قومہ دے وچ لوگ کٹے کیتے نوجوان پہلوان جناب ہٹے کٹے 40,000 دی فوج انہیں تیار کیتی اور انہیں کوئی اعلان کی تو سنیا شاہی خزانے وچ انہاں کو خوان پھرو انہاں دی خدمت کرو جناب والا شاہی خان خانے انہاں واسطے تیار تھی مر لگے انہاں دے واسطے نوکر چوکر دا چوکر دا انتظام ہو گیا جناب
ਬੱਕਰੇ ਦੇ ਖਾਣ ਤੇ ਜਨਾਬ ਹਲਵੇ ਤੇ ਜਨਾਬ ਦੂਧ ਖੀਰ ਤੇ ਮੱਖਣ ਮੱਖਣ ਦੇ ਪੱਲੇ ਫੌਜ 40,000 ਫੌਜ ਤਿਆਰ ਸੀ ਜੇ 40,000 ਫੌਜ ਤਿਆਰ ਸੀ ਨਾ ਤੇ ਉਹ ਜਹਾਲਾ ਵੀ ਜਰਾ ਨੂਰ ਉਤਰਿਆ ਕੇ ਨਾ ਇਬਰਾਹਿਮ ਅਲੈਹਿਸ ਸਲਾਮ ਦੀ ਇਬਰਾਹਿਮ ਫਲਾਣੀ ਤਾਰੀਖ ਮੈਂ ਤੇਰੇ ਰੱਬ ਨਾਲ ਤੀਰ ਤਲਵਾਰ ਦੀ ਜੰਗ ਦੇ ਸਾਹ ਲੜੇ ਕਰੇ ਸਾਂ ਉਹ ਜਹਾਲਾ ਵੀ ਆ ਗਿਆ ਤਾਰੀਖ ਵੀ ਆ ਗਈ ਇਬਰਾਹਿਮ ਅਲੈਹਿਸ ਸਲਾਮ ਕੋਈ ਮਾਰ ਜਾਓਗੇ ਜਨਾਬ ਹੋਣਗੇ ਉਹ ਕਿਆ ਸਕੂਲ ਸਿਰਫ
ਟੈਂਕੀ ਟੈਂਕੀ ਆ ਕੋਈ ਅਕਸਰ ਬੋਲੇ ਗਿਆ ਕੋਈ ਟੈਂਕੀ ਕੋਈ ਨਾ ਹੋਵੇ ਤੇ ਇਹ ਵੀ ਪਤਾ ਹੋਵੇ ਜੋ ਇਹ ਅੱਲਾਹ ਤਾਲਾ ਦੀ ਤਰਫ ਕੋਲ ਸਜ਼ਾ ਆ ਗਈ ਤੋਬਾ ਇਸਤਗਫਾਰ ਆਪਾਂ ਨਹੀਂ ਕਰਦੇ ਰੱਬ ਕੋਲਾ ਸੀ ਆਪਾਂ ਨਹੀਂ ਕਰਦੇ ਨਮਾਜ਼ ਵਾਲੇ ਪਾਸੇ ਆਪਣਾ ਸ਼ੌਕ ਅੱਗੇ ਲੋਕਾਂ ਦੇ ਖੜੇ ਵਿੱਚ ਕੁਰਾਨ ਨਮਾਜ਼ ਦੀ ਆਵਾਜ਼ਾਂ ਹੋਈਆਂ ਮੁੱਤ ਜਿਹੜੇ ਘਰ ਵਿੱਚ ਹੋਜੋ ਗਾਣੇ ਪਛਾਣੇ ਚ ਆਵਾਜ਼ ਆਉਂਦੇ ਕੁਰਾਨ ਖਤਮ ਨਮਾਜ਼ ਖਤਮ ਜ਼ਿਕਰੁੱਲਾ ਖਤਮ ਅੱਲਾ ਅੱਲਾ ਦੇ ਸਰਬਾ ਖਤਮ ਅੱਲਾ ਦੀ ਕਸਮ ਅੱਗੇ ਜੇ ਬੀਬੀਆਂ ਹੋ ਜਾਣ ਜਿਹੜਾ ਘਰ ਵਿੱਚ ਬੈਠ ਕੇ ਅੱਲਾ ਦਾ ਜ਼ਿਕਰ ਕਰੇ ਜਾਣ ਉਹ ਬੀਬੇ ਜੋ ਹੱਥ ਉਠਾਵੇ ਨਾ ਅੱਲਾ ਉਹਨਾਂ ਦੇ ਫਰਿਆਦੇ ਤੋਂ ਅੱਲਾ ਇਵੇਂ ਉਹਨਾਂ ਦੇ ਹੱਥੇ ਨੂੰ ਖਾਲੀ ਨਾ ਭੇਜਦਾ ਹਾਂ ਨੌਜਵਾਨੋ ਆਪਣੀ ਜਵਾਨੀ ਤੇ ਤਰਸ ਕਰੋ ਅੱਲਾਹੁ ਅਕਬਰ ਮੈਂ ਪਿਆਸ ਕਰਨਾ ਮੇਰਾ ਮੌਜੂਦੀ ਮੁਖਤਸਰਨ ਪਿਆਸ ਕਰਨਾ ਇਬਰਾਹੀਮ ਅਲੈਹਿਸ ਸਲਾਮ ਤੇ ਜਿੱਤੇ ਕਿਵੇਂ ਜਨਾਬ ਪਹੁੰਚ ਗਏ ਮੱਛਾ ਜੋ ਹੈ ਨਾ ਤੇ ਮੱਛਰ ਕੋ ਅੱਲਾਹ ਸੇ ਹੁਕਮ ਦੇ ਤੇ ਆਜਾ ਦਿੱਤੇ ਕਿਵੇਂ ਪਏ ਤੇ ਜਿਹੜੀ ਫੌਜ ਖੜੇ ਨੇ ਤੇ ਇਹ ਲੱਖ ਪੈਂ ਖੜੇ ਕਰਨਗੇ ਇਹ ਜਿਹੜੀ ਉਹ ਛੜੀਦੀ ਨਹੀਂ ਜਿਹਨਾਂ ਦੇ ਗਰਦਨੇ ਦੇ ਵਿੱਚ ਸਰਿਆ ਹੈ ਗਲਨ ਜਿਹਨਾਂ ਕੋ ਰੱਬ ਦੀ ਪਹਿਚਾਨ ਢੁੱਲੀ ਖੜੀ ਹੈ ਜਿਹਨੇ ਨਬੀਆਂ ਨਾਲ ਮੁਕਾਬਲਾ ਕੀਤੇ ਅੱਜ ਆਓ ਇਹਨੇ ਕੋ ਇਹਨਾਂ ਦੀ ਖਬਰ ਗਿਨੋ ਕਿਵੇਂ ਜਨਾਬ ਮੱਛਰ ਜੋ ਹੈ ਨਾ ਤਾਂ ਉਹ ਮੱਛਰੇ ਖਾਣਾ ਸ਼ੁਰੂ ਕੀਤੇ ਉਹ ਤਾਂ ਪਰੇਸ਼ਾਨ ਸੀ ਕਿ ਇਹ ਕੌਣ ਹੰਨੇ ਨਿਮਰੂਦ ਕਰੇ ਮੰਮੀਆ ਬਾਦਸ਼ਾਹ ਸਾਹਿਬਾ ਤੂੰ ਤਾਂ ਸਾਡਾ ਬਾਦਸ਼ਾਹ ਤੂੰ ਤਾਂ ਸਾਡਾ ਰੱਬ ਹੈ ਇਹ ਇਬਰਾਹੀਮ ਤੇ ਰੱਬ ਦੀ ਫੌਜ ਨਹੀਂ ਹੈ ਅਸਾਂ 6 ਫੁੱਟ 7 ਫੁੱਟ ਦੇ ਵੱਡੇ ਵੱਡੇ ਫੌਜੀ ਉਹ ਤਾਂ ਨਿੱਕੇ ਨਿੱਕੇ ਇਹਨੇ ਛੋਟੇ ਛੋਟੇ ਮੱਛਰ ਉਹ ਤਾਂ ਸਭ ਭੁੱਖਾ ਦੀ ਵੇ ਨੇ ਮੁਕਈ ਵੇ ਨੇ ਉਹ ਅਕਬਰ ਮੱਛਰ ਤੋਂ ਅਕੂ ਦਾ ਰਹੀ ਵੇ ਨੇ ਮੱਛਰੇ ਨੂੰ ਤੇ ਵੀ ਅਕੜੇ ਵੇ ਨਾ ਮੁਰਾ ਤੋਂ ਮਤੋਂ ਬਿਕਰੀ ਬੱਕਰੇ ਖਵਾਏ ਬਿਕਰੀ ਮਤੋਂ ਘੂਮਟ ਖਾ ਕੇ ਖਿਉ ਤੇ ਖੀਰ ਕੇ ਨਾ ਮਤੋਂ ਬੱਕਰੇ ਦੇ ਪਲੇ ਵੇ ਤੂੰ ਸਾਰਾ ਇਹਨੇ ਮੱਛਰੇ ਨੂੰ ਤੇ ਵੀ ਅਕੜੇ ਵੇ ਵੇ ਇਹਨੇ ਵੀ ਨਾ ਮਸਲੇ ਦੇ ਵਜੋ ਮੈਂ ਕੋ ਨਾ ਪਤਾ ਆਜ ਇਹ ਮੱਛਰ ਆਮ ਮੱਛਰ ਨਹੀਂ ਇਹ ਅੱਲਾ ਦਾ ਭੇਜਿਆ ਹੋਇਆ ਆਜ਼ਾਦ ਹੈ ਹਾਂ ਤੇ ਅੱਲਾ ਦਾ ਭੇਜਿਆ ਹੋਇਆ ਆਜ਼ਾਦ ਹੈ ਅੱਲਾਹੁ ਅਕਬਰ ਜਿਹੜੇ ਅੱਲਾ ਦਾ ਆਜ਼ਾਦ ਹੈ ਨਾ ਅੱਲਾ ਮਾਫ ਫਰਮਾ ਅੱਲਾ ਇਨ ਬਖਸ਼ ਰੱਬੇ ਕਲ ਸ਼ਦੀਦ ਅੱਲਾ ਦੀ ਪਕੜ ਦਾ ਸਖਤ ਹੈ ਅੱਲਾ ਦੀ ਪਕੜ ਕੋ ਕੋਈ ਨਹੀਂ ਛੁੱਟ ਸਕਦਾ ਜਿਹੜੇ ਅੱਲਾ ਪਕੜੇ ਦੇ ਨਾ ਮੈਂ ਕੋ ਛੁੜਾ ਨਹੀਂ ਸਕਦਾ ਖਿਆਲ ਕਰ ਮਜ਼ਲੂਮੇ ਦੇ ਉੱਤੇ ਜ਼ੁਲਮ ਨਾ ਕਰ ਅੱਲਾ ਦੀ ਗਰੀਬ ਗਰੀਬ ਮਖਲੂਕ ਤੋਂ ਤੇ ਜ਼ੁਲਮ ਨਾ ਕੀਤਾ ਕਰ ਜਿਵੇਂ ਮਖਲੂਕ ਤੋਂ ਤੇ ਜ਼ੁਲਮ ਕਰਾ ਪਵੇ ਨਾ ਉਹ ਨੇ ਦੇਖ ਕੀਤਾ ਕਰ ਜੋ ਹੀਦਾ ਬੜਾ ਵਾਲਾ ਵਾਦਾ ਵੀ ਉੱਤੋਂ ਹੈ ਦੇਤਾ ਵਿੱਚ ਜਦੋਂ ਤੇ ਮੈਂ ਜ਼ੁਲਮ ਪਿਆ ਕਰਦਾ ਅੱਜ ਤੇ ਕੋਈ ਇਖਤਿਆਰਾਂ ਤੇ ਇਕਤਦਾਰ ਹੈ ਸਭ ਕੁਝ ਹੈ ਕਲਮ ਤੇ ਨਹੀਂ ਚਲਦੀ ਹੈ ਸਭ ਕੁਝ ਦਿਦਾ ਪੇ ਲੇਕਿਨ ਇਹ ਯਾਦ ਰੱਖੀ ਕਿ ਹੀ ਹੱਥ ਤੋਂ ਹੀ ਕਲਮ ਕੋ ਤਾਕਤ ਦੇਣ ਵਾਲਾ ਉੱਤੋਂ ਦੇਦਾ ਵਿੱਚ ਹੈ ਉਹ ਕੋ ਬੜੇ ਇਖਤਿਆਰਾਂ ਤੇ ਉਹ ਕੋ ਬੜੀਆਂ ਤਾਕਤ ਹੈ اللہ اکبر کبیرا خیر ایک میرا موضوع نہیں میں بارا کہیں گے انشاءاللہ ایک موضوع میں تحول عرض کرے سا مختصرا 40,000 فوج کیما بڑھ گئی ایک مچھر لگڑا جا اللہ سے فرمایا تو ہی میں کر اے نام راز جنا پت وقت میں جنا یہ دے نک پر اپائے دے دے دماغ جان دے اللہ سے میری ڈیوٹی کیا ہے ساری کہنا ہے بھولے ہونے حکم دی محتاج کھڑی آپ کو بے شک حکم دی محتاج ہے ہر شاہ ہونے حکم دے بغیر کوئی پتہ نہیں ہوتا حدیث پاک کے اندر آتے سوڑے نبی سے فرمائے لا تتحرک حرکتا الا باذن اللہ کوئی درخت کا پتہ بھی اپنی مرضی نال نہیں ہلتا جب تک اللہ کا اذن تے اجازت تے آڈر نہ خیر اللہ سے فرمائے کو بند کی تے دماغ ہے بند باہر اللہ سے میری ڈپٹی کا ہے فرمایا تیری ڈپٹی یہ ہے کہ تو کہیں کہیں ویلے ہر ویلے نہ کہیں کہیں ویلے یہ جڑی تیری لنگڑی منڈی ہو ਲੱਤ ਨਾ ਇਹ ਕੋ ਕਈ ਵਾਰੀ ਇਹ ਹੀ ਨਾ ਆ ਗਿਆ ਭਈ ਤੇਰੀ ਕੀ ਕਰ ਮੁਝੇ ਉਹਦਾ ਦਿਮਾਗ ਉਹ ਤਾਂ ਮੱਛਰ ਬੈਠਾ ਕਿ 40,000 ਫੌਜ ਕੁਝ ਕੀਮਾ ਬਣ ਗਈ ਕੁਝ ਲੋਕ ਬੱਚੇ ਕੁਝ ਜਿਹੜੇ ਤੇ ਲੋਕ ਬੱਚਾ ਫੌਜ ਤੋਂ ਇਲਾਵਾ ਬਾਕੀ ਉਹ ਫੌਜ ਦੇ ਬੰਦੂ ਪਾਛਾ ਕੋ ਕਈ ਆ ਕੇ ਸਾਰਾ ਪਾਛਾ ਆ ਕਈ ਆ ਕੇ ਸਾਰਾ ਰਾਬਾ ਕੁਝ ਕੋ ਹਮਦਰ ਦੀ ਖੈਰ ਖੈ ਕੁਝ ਉਹ ਤਾਜ਼ੀਆ ਕਰੋ ਕਿ ਇਬਰਾਹੀਮ ਤੇ ਰੱਬ ਨੇ ਕਿਹੜੇ ابراہیم کے رب کی فوج نے تیری فوج کو مقابلے میں 40,000 فوج کیما بن گئی ہے مجھے تاجت کرو تیرے تاجت کرو واسطے ہے نا تو اگے تو کو تاجت کیا کرو دو تو سا میار بانی کرو تو سا چھتیا نہ ہو تے میرے سیرے کو مارو انہیں اگے پہ بیا تاو کی تو سا جا رب آوے خدا آوے تاو کی تے کو پجھے دے آسے تیری عبادت تیرے سامنے سجدہ آج اسا تے کو کھلے مارو تے کو چھتیا مارو اے بلا سا کو چھچ دے ਉਹ ਅਗੇ ਨਾ ਮੁਰਾਦੋ ਤੂੰ ਸਭ ਆਦਾ ਵਿੱਚ ਬੈਠੋ ਮੈਂ ਮਰਦਾ ਪਿਆ ਉਹ ਆਪਣੇ ਦੀਵਾਰਾਂ ਦੇ ਵਿੱਚ ਟੱਕਰਾ ਮਾਰਨਾ ਸ਼ੁਰੂ ਕਰ ਦਿੱਤੇ ਇੱਕ ਵਾਰ ਅੱਲਾ ਇੱਕ ਵਾਰ ਅੱਲ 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 ਅੱਲ
ਬਾਕੀ ਨਾ ਰਹਿ ਬਣੇ ਬਾਕੂ ਆ ਕਰ ਦਿੰਦਾ ਨਾ ਹੋਵੇ ਇਹ ਵਾਸਤੇ ਖੈਰ ਇਹ ਇਬਰਾਹੀਮ ਅਲੈ ਸਲਾਮ ਇਬਰਾਹੀਮ ਅਲੈ ਸਲਾਤੁ ਵਸਲਾਮ ਦਾ ਬੜੇ ਜਨਾਬ ਚੰਗੂ ਹੋਇਆ ਬੜੇ ਹਾਲਾਤ ਹੋਏ ਆਦ ਚੀਕੇ ਦਾ ਵਾਕਿਆ ਫਿਰ ਸਾਰੇ ਵਾਕਿਆ ਇਹ ਇਬਰਾਹੀਮ ਅਲੈ ਸਲਾਤੁ ਵਸਲਾਮ ਜਿਹਨਾਂ ਕੋ ਅੱਲਾ ਸੇ ਹੁਕਮ ਦਿੱਤਾ ਮਨੁੱਖ ਸਰਕਾਰ ਕੇ ਨਾ ਵਾਲਾ ਆ ਇਬਰਾਹੀਮ ਅਲੈ ਸਲਾਤੁ ਵਸਲਾਮ ਅੱਲਾ ਸੇ ਹੁਕਮ ਦਿੱਤਾ ਇਬਰਾਹੀਮ ਜੀ ਮੇਰਾ ਅੱਲਾ ਫਰਮਾਇਆ ਸ਼ਰੀਵੇ ਕਰੋ ਆਪਣੀ ਘਰਵਾਲੀ ਇਹ ਬੀਬੀ ਹਾਜ਼ਰਾ ਕੋ ਤੇ ਆਪਣੇ ਬੇਟਾ ਛੋਟਾ ਮਾਸੂਮ ਬੱਚਾ ਇਸਮਾਇਲ ਕੋ ਚੌਟ ਇਹਨੇ ਕੋ ਚਾਰ ਤੇ ਵੱਲੋ ਤੇ ਉਹ ਕੁਰਾਨ ਪਿਆ ਤੇ ਫਿਵਾਦਿਨ ਗਈ ਰਸੀ ਦਰਈ ਸਮਝਾ ਸੁਭਾਨ ਅੱਲਾ ਫਿਵਾਦਿਨ ਫਿਵਾਦਿਨ ਵਈ ਰਸੀ ਦਰਈ ਮਿੰ ਦਬੈਤਿਕਲ ਮੁਹਰਰ ਸੁਭਾਨ ਅੱਲਾ ਵੱਲੋ ਚਾ ਵੱਲੋ ਖੇਲ ਵੱਲੋ ਬੱਜ ਗਈ ਤੇ ਉਹ ਜੰਗਲਾਂ ਦੇ ਵਿੱਚ ਪਹਾੜਾਂ ਦੇ ਵਿੱਚ ਕਾਲੇ ਪਹਾੜਾਂ ਦੇ ਵਿੱਚ ਇੱਕ ਵਾਦੀ ਹੈ ਜਗਨਾ ਵਿਵਾਦਿਨ ਗੈਰ ਅਸੀ ਦਰੈ ਵਾਦੀ ਦੇ ਨਾਲ ਗੈਰ ਅਸੀ ਦਰ ਤੂੰ ਜਾਦੋ ਤੇ ਬਣ ਕੇ ਆਪਣੀ ਬੀਵੀ ਤੇ ਬੱਚੇ ਕੋ ਪਹੁੰਚਾਓ ਲੇਕਿਨ ਖਿਆਲ ਕਰ ਇਹਦੇ ਨਾਲ ਗੱਲ ਬਾਤ ਨਹੀਂ ਕਰਨੀ ਅਲਾਮਣਾ ਨਹੀਂ ਬੱਚੇ ਨਾਲ ਬੀਵੀ ਕੋ ਤੂੰ ਕਰਨੀ ਜਾਂਦੀ ਅੰਮਾ ਨਾਲ ਵੀ ਗੁਫ਼ਤਗੂ ਨਹੀਂ ਕਰਨਾ ਬੱਚੇ ਨਾਲ ਪਿਆਰ ਵੀ ਨਹੀਂ ਕਰਨਾ ਖਾਮੋਸ਼ੀ ਖਾਮੋਸ਼ੀ ਨਾਲ ਬਣ ਕੇ ਪਹੁੰਚਾ ਕੇ ਵਾਪਸ ਆਵਜੋ ਨਦੀਆਂ ਦੇ ਉੱਤੇ ਕੋਈ ਇਮਤਿਹਾਨ ਆਵੇ ਨਾ ਫਿਰ ਜਿਤਨਾ ਰੱਬ ਦੇ ਬੰਦਾ ਕਰੀਬ ਹੁੰਦੇ ਉਤਨਾ ਜ਼ਿਆਦਾ ਇਮਤਿਹਾਨ ਹੋਵੇ ਆਪੋ ਦਾ ਅਸਲ ਅੱਲਾ ਇਮਤਿਹਾਨ ਦੇ ਕਾਬਿਲ ਜਿਸ ਨੂੰ ਨਾ ਆਪਾਂ ਇਮਤਿਹਾਨ ਦੇ ਕਾਬਿਲ ਐਸੇ ਬਣਾ ਜਿਸ ਅੱਲਾ ਪੂਰਾ ਉੱਪਰ ਵਾਸਲ ਹੋ ਉਹ ਨਬੀ ਹਮ ਜਿਹੜੇ ਇਮਤਿਹਾਨ ਵਿੱਚ ਸੋਬਤ ਅਸੋ ਕਾਮਯਾਬ ਹੋਵੇ ਖੈਰ ਮੈਂ ਮੁਖਤਸਰ ਅਜ਼ਕਰਾ ਇਬਰਾਹੀਮ ਅਲੈਹਿਸ ਸਲਾਮ ਪਹੁੰਚਾਏ ਜੇ ਵੇਲੇ ਪਹੁੰਚਾ ਤੇ ਵਾਪਸ ਆਵਣ ਲੱਗੇ ਇਹ ਵਾਕਿਆ ਕੋਈ ਮੈਂ ਨਹੀਂ ਬਿਆਨ ਕਰ ਸਕਦਾ ਕਾਇਮ ਬਿਲਕੁਲ ਮੁਖਤਸਰ ਹੈ ਇਬਰਾਹੀਮ ਅਲੈਹਿਸ ਸਲਾਮ ਵਾਪਸ ਆਵਣ ਲੱਗੇ ਅੱਲਾ ਦੇ ਨਬੀ ਜੇ ਵੇਲੇ ਵਾਪਸ ਆ ਗਏ ਇਹ ਜਾ ਅੱਲਾ ਨੇ ਆਵਾਜ਼ ਕੀਤਾ ਕੋਈ ਬੰਦਾ ਬੰਦੇ ਦੀ ਖੁਸ਼ਬੂ ਨਾ ਆਈ ਕੱਲਾ ਇਬਰਾਹੀਮ ਅਲੈਹਿਸ ਸਲਾਮ ਦੀ ਬੀਵੀ ਤੇ ਕੱਲਾ ਇਸਮਾਇਲ ਅਲੈਹਿਸ ਸਲਾਮ ਇੱਕ ਮਾਂ ਬੇਟਾ ਬੇਟਾ ਵੀ ਛੋਟਾ ਜਿਹਾ ਮਾਸੂਮ ਤੇ ਘਰਵਾਲੀ ਨੌਜਵਾਨ ਪਹੁੰਚਾ ਕੇ ਵਾਪਸ ਆ ਗਏ ਪਾਣੀ ਕੋਈ ਨਹੀਂ ਬੰਦੇ ਕੋਈ ਨਹੀਂ ਬਸਤੀ ਕਹਿ ਨਹੀਂ ਮਹੱਲਾ ਕਹਿ ਨਹੀਂ ਕਈ ਸ਼ਹਿ ਕਹਿ ਨਹੀਂ ਆਮ ਦਰਖਤ ਕਹਿ ਨਹੀਂ ਖਾਣ ਪੀਣ ਦੇ ਸਮਾਨ ਕਹਿ ਨਹੀਂ ਕਈ ਸ਼ਹਿ ਵੀ ਕਹਿ ਨਹੀਂ ਹੋੜੇ ਜੇ ਸੱਤੂ ਖਜੂਰਾਂ ਤੇ ਪਾਣੀ ਦਾ ਇੱਕ ਮਸ਼ਕੀ ਦਾ ਜੋ ਖਜਾਰੇ ਚੱਲਣਾ ਉਹ ਵੀ ਖਤਮ ਹੋ ਗਿਆ ਬੀਬੀ ਸਾਹਿਬਾ ਜਨਾਬ ਪਰੇਸ਼ਾਨ ਹੋ ਕੇ ਬੱਚਾ ਜਨਾਬ ਖੀਰ ਖਤਮ ਥੀ ਗਿਆ ਬੱਚੇ ਕੋ ਜਨਾਬ ਪੀਣ ਦਾ ਪਾਣੀ ਕਹਿ ਨਹੀਂ ਖਾਣ ਵਾਸਤੇ ਕੋਈ ਚੀਜ਼ ਕਹਿ ਨਹੀਂ ਬੱਚੇ ਦੇ ਜਨਾਬ ਗੁਆਬ ਖੁਸ਼ਕ ਹੋ ਗਏ ਗੱਲਾਂ ਖੁਸ਼ਕ ਹੋ ਗਿਆ ਪਰੇਸ਼ਾਨੀ ਦਾ ਆਲਮ ਕਿਆ ਅਜੀਬ ਮੰਜ਼ਰ ਹੋ ਸੀ ਲੋਕੋ ਦੁਨੀਆ ਵਾਲੋ ਅੱਲਾ ਦੀ ਕਸਮ ਹੈ ਅੱਲਾ ਦਾ ਨਬੀ ਹੈ ਅਗੋ ਨਾ ਨਬੀ ਨਬੀ ਹੁੰਦਾ ਰਹਾ ਦੇ ਨਬੀਆਂ ਉੱਪਰ ਰੁਪਿਆ ਕੋ ਅੱਲਾ ਨੂੰ ਪਿਆਰਾ ਨਹੀਂ ਹੁੰਦਾ ਰਹਾ ਦਾ ਨਬੀਆਂ ਦਾ ਇਹ ਆਲਮ ਹੈ ਨਬੀ ਜੀ ਇਹ ਕਹਿੰਦੇ ਆ ਤੇ ਜ਼ੁਬਾਨ ਖੁਸ਼ਕ ਹੋ ਗਈ ਹੈ ਲਬ ਖੁਸ਼ਕ ਹੋ ਗਏ ਨਬੀ ਜ਼ਮੀਨ ਦੇ ਉੱਤੇ ਗੇੜਿਆ ਰਗੜੇ ਦਾ ਫੇ ਇਹ ਹਾਲਤ ਕੁਨੇ ਕਈ ਤੇ ਅੰਮਾ ਬਰਦਾਸ਼ਤ ਨਹੀਂ ਕੀਤਾ ਜਲਦੀ ਜਲਦੀ ਦੌੜੀਏ ਕੁਰਾਨ ਦੇ ਕਿ ਮਸਤਫਾ ਵਲ ਮਰਵਤ ਮਿਨ ਸ਼ਾਇਰ ਅੱਲਾ ਕੁਰਾਨ ਦੇ ਕਿ ਸਫਾ ਦੌੜੀਏ ਸਫਾ ਦੀ ਤਰਫ ਗਈਏ ਪਰ ਉਹ ਤੋਂ ਜਨਾਬੇ ਵਾਲਾ ਉੱਤੇ ਵੱਜ ਕੇ ਪਹਾੜੀ ਦੇ ਉੱਤੇ ਜਿੱਥੇ ਮਤਾ ਕੋਈ ਦੂਰ ਤੋਂ ਗੁਲਸ਼ ਕਰਾਂ ਦਾ ਹੋਇਆ ਕੋਈ ਮਤਾ ਉਹਨੇ ਗਣੇਸ਼ਾ ਜਰਾ ਸਮਾਨ ਕੋਈ ਪਾਣੀ ਕੋਈ ਸੱਤੂ ਕੋਈ ਖਜੂਰਾ ਖਾਣ ਸ਼ੇਵਣ ਦੀ ਕੋਈ ਸ਼ਹਿ ਮਿਲ ਵਜੇ ਜਾਂ ਦੂਰ ਕੋਈ ਜਰਾ ਵਸਤੀ ਕੋਈ ਸ਼ਹਿਰ ਕੋਈ ਮਹੱਲਾ ਹੋਵੇ ਮੈਂ ਵਜਾ ਉੱਥੋਂ ਕੋਈ ਚੀਜ਼ ਗਿਣਦੀ ਆਵਾਂ ਉੱਥੋਂ ਕੋਈ ਚੀਜ਼ ਨਹੀਂ ਨਜ਼ਰ ਆਈ ਪਰ ਬੇਟੇ ਦੀ ਮੁਹੱਬਤ ਔਰ ਕੈਫੀਅਤ ਤਾਂ ਦੇਖ ਕੇ ਗਈ ਹੈ ਦਿਮਾਗ ਦੇ ਉੱਤੇ ਉਹ ਕੈਫੀਅਤ ਤਾਂ ਨਜ਼ਰ ਆਉਂਦੀ ਖੜੀ ਹੈ ਕਿ ਮੇਰਾ ਬੇਟਾ ਏੜੀਆਂ ਰਗੜੇ ਦਾ ਹੋਇਆ ਖੁਸ਼ਕ ਜ਼ਬਾਨ ਦੇ ਨਾਲ ਖੁਸ਼ਕ ਹੋਂਟਾਂ ਦੇ ਨਾਲ ਬੀਬੀ ਸਾਹਿਬਾ ਵਾਪਸ ਹੈ ਵਾਪਸ ਆ ਕੇ ਵੱਲ ਬੇਟੇ ਪੂਰੇ ਕਿਤੇ ਪਰ ਬਰਦਾਸ਼ਤ ਨਹੀਂ ਹੋਇਆ ਅੰਮਾ ਜੋ ਹੋਈ ਅੰਮਾ ਵੱਲ ਤੋੜ ਪਈ ਹੈ ਪਰ ਮਰਵਾ ਵਾਲੇ ਪਾਸੇ ਗਈ ਹੈ ਮਰਵਾ ਵਾਲੇ ਪਾਸੇ ਗਈ ਹੈ ਤਾਂ ਉੱਥਾ ਵੀ ਕੋਈ ਚੀਜ਼ ਨਹੀਂ ਨਜ਼ਰ ਆਈ ਪਰ ਵਾਪਸ ਆਈ ਹੈ ਪਰ ਜਨਾ ਬੇਵਾਲਾ ਬੇਟੇ ਪੂਰੇ ਕਿ ਵੱਲ ਸਭਾ ਵੱਲ ਸਭਾ ਤੂੰ ਮਰਵਾ ਮਰਵਾ ਤੂੰ ਸਭਾ ਸੱਤ ਚੱਕਰ ਬੀਬੀ ਸਾਹਿਬਾ ਨੇ ਲੈ ਅਜੀਬ ਕੈਫੀਅਤ ਹੈ ਅੱਲਾ ਦੀ ਕੁਦਰਤ ਦੇਖਦੀ ਹੈ ਆਸਮਾਨ ਵਾਲੇ ਫਰਿਸ਼ਤੇ ਵੀ ਨਜ਼ਾਰੇ ਕੋ ਦੇਖਦੇ ਅੱਲਾ ਤੇਰੀ ਕੁਦਰਤ ਤੇ ਤੇਰੀ ਕੁਦਰਤ ਤੇ ਲਿਆ ਹਿਕਮਤ ਦਾ ਇਬਰਾਹੀਮ ਪੈਦਾ ਹੋਇਆ ਤੇ ਜਨਾਬੇ ਵਾਲੇ ਇਮਤਿਹਾਨਾਤ ਸ਼ੁਰੂ ਹੋ ਗਏ ਪਰ ਜਨਾਬੇ ਵਾਲਾ ਬਾਦੇ ਚਿੱਤੇ ਵਾਲੇ ਇਮਤਿਹਾਨ ਆਇਆ ਜਨਾਬੇ ਵਾਲਾ ਨਿਮਰੂਦ ਚ ਬਾਦਸ਼ਾਹ ਦੇ ਮੁਕਾਬਲੇ ਵਾਲੇ ਇਮਤਿਹਾਨ ਆਇਆ ਕੌਮ ਕਬੀਲੇ ਦੇ ਨਾਲ ਮੁਕਾਬਲੇ ਵਾਲੇ ਇਮਤਿਹਾਨ ਆਇਆ ਬੜੇ ਬੜੇ ਇਮਤਿਹਾਨ ਆਇਆ ਤੇ ਜੋ ਕੁਦਰਤੀ ਹੋਇਆ ਅੱਲਾ ਇਹ ਵੀ
इब्राहिम अलैहिस्सलाम अपने बच्चे दे बीवी को ई मकाम उते छोड़ के वापस चले गए। अल्लाह जब तेरे खलील दे घराने दे नाल भी बड़े इम्तिहान है, तेरा खलील है। अल्लाह जब तेरे खलील दी घरवाली तोड़ती वजी है। अल्लाह जब तेरे खलील का बेटा सभी अज तड़पता होया नजर आ दे। अल्लाह उपर अल्लाह फरमाते ओ फरिश्तों سبحان اللہ فانظر ماذا ترى.
सलाम है। पहली रात खाब बिठे ने, दूजी रात खाब बिठे ने, तीजी रात आ गई है। मैं मुख्तसरन अर्ज किया करेगा, तीजी रात जेवरे खाब बिठे ने, खाब देखने के बाद इब्राहिम अलैहिस्सलाम अपने बेटे को जो फरमाने, मेरा बेटा इस्माइल जिए पास आया, और मैं मेरा पुत्र मैं खाब बिठे ने तीजी बार मुतवातर खाब लेता पिया। अल्लाह फरमाने इब्राहिम मेरे नाम से सब तू जड़ी ज्यादा प्यारी चीज हो सभा कर, इस्माइल ते को पता है मैं गुंडे सभा की तम, मैं उठ सभा की तम, पर भी खाब आ गए। इस्माइल मालूम हो दे कि अल्लाह तेरी कुर्बानी मंगे, तेरा क्या ख्याल है। अन्नी अस्बहु का फंदुर तुम्बा इब्राहिम अलैहिस्सलाम दी छुरी तले समा दिता,
छुरी जुते भी नाल चलिए गरम गरम खून निकले इब्राहिम अलैहि सलाम खुश हो गया अल्लाहू अकबर अल्लाहू अकबर खुशी के अंदर इब्राहिम अलैहि सलाम ने अल्लाह की तारीफ की थी अल्लाह की बड़ाई बयान की थी ते अखा दे ऊपर दा जनाब पट्टी हटाइए लेकिन इस्माइल सामने नाल खड़न ते तुम बासी बहो गए सुभान अल्लाह मंजूर माजा तरा आसमान वालों आवाज आई है बना दई ना भैया इब्राहिम अब सत्य पुत्र रुमिया इन्ना कजाली गरज दिल मुसी सुभान अल्लाह जो पैदा कर गए बात बदलावा ना रखें तो इधर इधर आ रही शादी सुनने का